ਵਿੱਚ ਤੈਨੂੰ ਜੇ ਚੈਨ ਨਹੀਂ ਲੱਗਦਾ ਦੁਨੀਆ 'ਚ ਤੈਨੂੰ ਜੇ ਚੈਨ ਨਹੀਂ ਲੱਗਦਾ ਯੇਸ਼ੂ ਕੋਲ ਆਵੀਂ ਤੇ ਚੰਗਾ ਏ ਦੁਨੀਆ 'ਚ ਤੈਨੂੰ ਜੇ ਚੈਨ ਨਹੀਂ ਲੱਗਦਾ पापा दे हनेरियां च किथे लंगा जाना है उच्चे नीवे थावां विच खेड़े पे आखाना है पापा दे हनेरियां च किथे लंगा जाना है उच्चे नीवे थावां विच खेड़े पे आखाना है तेरा जेड़ा पार चुके तैनू नहीं लगदा तेरा जेड़ा पार चुके तैनू नहीं लगदा यीशु कोल आवे ते चंगा है दुनिया च तैनू दे चैन नहीं लगदा प्रेज़ द लॉर्ड एवरीवन मैं पास्टर कुलभूषण जौहर एशियन चर्च ऑफ क्राइस्ट वैंकूवर बीसी तो प्रोग्राम नवीं जिंदगी दे वल विच तुहाडा सारयां दा बहुत बहुत स्वागत करदा मैं उम्मीद करदा तुसी सारे तंदुरुस्त होवोंगे तुसी सब चंगे होवोंगे परमेश्वर दे कलाम च वध रहे होवोंगे आओ हर बार दी तरह परमेश्वर दे वचन दे विचों सीखण तो पहला कलाम नूं पढ़न तो पहला असीं अपनियां अखां नूं बंद करांगे सिरां नूं झुकावांगे असीं प्रार्थना च जावांगे सर्वशक्तिमान परमेश्वर यीशु मसीह नासरी तुहाडा धन्नवाद करदे हां खुदावंद तुसीं सानूं इह मौका दित्ता असीं तुहाडी हजूरी च बैठ सकीए महान खुदा जदों अज असीं तुहाडे वचनां नूं पढ़ीए इह वचन साडी जिंदगी नूं चेंज करन इह वचन साडी समझ नूं खोलण इह वचन साडे पैरां दे लई रोशनी ते दीपक दा काम करन तुसीं साडे सब दी मदद करो हर एक उलझाण वाली आत्मा यीशु मसीह दे नाम च असीं तो डिसकनैक्ट करते हैं तेरे वचन खुलन ते प्रकाश होवे यीशु मसीह दे सामर्थी नाम च असीं मंगदे हां आमीन आमीन हालेलुया तुसीं भी बोल सकते हो आमीन आमीन दा मतलब जो कुछ असीं मंगिया प्रभु यीशु मसीह उन्हूं एज इट इज़ रिलीज़ करे ते विचों जदों मैं हालेलुया वर्ड दा इस्तेमाल करदा तां शायद कोई मेरा भैण भराए दा मतलब ना जानदा होवे मैं तुहानूं दसना चाहना हालेलुया दा मतलब है आसमान दे विच परमेश्वर प्रभु यीशु मसीह दे नाम दी महिमा होवे हालेलुया सो अज जिस टॉपिक नूं असीं वचन दे विचों सीखण जा रहे हां जिस विषय ते असीं गल करन जा रहे हां उह विशा है कि क्यों असीं यीशु मसीह नूं फॉलो करिए क्यों यीशु मसीह दे उत्ते असीं फेथ करिए क्यों उहदे उत्ते भरोसा करिए अज वचन दे विचों मैं तुहानूं दसांगा कि यीशु मसीह नूं क्यों असीं उहदा पिछा करिए क्योंकि बहुत बार साडे माइंड च क्वेश्चन हुंदा कि यीशु मसीह एक अलग धर्म नूं लै के आया क्रिश्चियनिटी गोरियां दा धर्म है मैं तुहानूं वचन चों दसां कि अजिहा कुछ भी नहीं है प्रभु यीशु मसीह ने जगत नाल अजिहा प्यार किया तुहाडे नाल मेरे नाल अजिहा प्यार किया कि उन्हें अपनी लाइफ नूं साडे लई क्रूज़ दे उत्ते दिता मैं तुहानूं दसांगा कि क्यों असीं उन्हूं फॉलो करिए ते क्यों असीं उत्ते फेथ करिए आओ असीं परमेश्वर दे कलाम चों मिल के देखदे हां एक चैप्टर जिहदा नाम है पहला पत्रस उहदे असीं दो अध्याय चों देखदे हां उहदी 18 आयत तों मैं तुहाडे लई पढ़दा वां ਇੱਥੇ ਇਸ ਤਰ੍ਹਾਂ ਲਿਖਿਆ ਹੇ ਸੇਵਕੋ ਪੂਰੇ ਅਦਬ ਨਾਲ ਆਪਣੇ ਮਾਲਕਾਂ ਦੇ ਅਧੀਨ ਰਹੋ ਨਿਰੇ ਭਲਿਆਂ ਅਤੇ ਅਸੀਸਾਂ ਦੇ ਹੀ ਨਹੀਂ ਸਗੋਂ ਕਰੜੇ ਸੁਭਾਅ ਵਾਲਿਆਂ ਦੇ ਵੀ ਕਿਉਂ ਜੋ ਕੋਈ ਪਰਮੇਸ਼ਰ ਦੇ ਖਿਆਲ ਨਾਲ ਬੇਇਨਸਾਫੀ ਝੱਲ ਕੇ ਦੁੱਖ ਸਹਿ ਲਵੇ ਤਾਂ ਇਹ ਪ੍ਰਵਾਨ ਹੈ ਜੇ ਤੁਸੀਂ ਪਾਪ ਦੇ ਕਾਰਨ ਮੁੱਕੇ ਖਾ ਕੇ ਧੀਰਜ ਕਰੋ ਤਾਂ ਕੀ ਵਡਿਆਈ ਹੈ ਪਰ ਜੇ ਤੁਸੀਂ ਸ਼ੁਭ ਕਰਮਾਂ ਦੇ ਕਾਰਨ ਦੁੱਖ ਝੱਲ ਕੇ ਧੀਰਜ ਕਰੋ ਤਾਂ ਇਹ ਪਰਮੇਸ਼ਰ ਨੂੰ ਪ੍ਰਵਾਨ ਹੈ ਕਿਉਂ ਜੋ ਤੁਸੀਂ ਇਸੇ ਕਾਰਨ ਸੱਦੇ ਗਏ ਇਸ ਲਈ ਜੋ ਮਸੀਹ ਵੀ ਤੁਹਾਡੇ ਨਿਯਮਤ ਦੁੱਖ ਝੱਲ ਕੇ ਇੱਕ ਨਮੂਨਾ ਤੁਹਾਡੇ ਲਈ ਛੱਡ ਗਿਆ ਕਿ ਤੁਸੀਂ ਉਹਦੀ ਪੈੜ ਉੱਤੇ ਤੁਰੋ ਉਹਨੇ ਕੋਈ ਪਾਪ ਨਹੀਂ ਕੀਤਾ ਨਾ ਉਹਦੇ ਮੂੰਹ ਦੇ ਵਿੱਚੋਂ ਕੋਈ ਛਲ ਦੀ ਗੱਲ ਨਿਕਲੀ ਉਹ ਗਾਲੀਆਂ ਖਾ ਕੇ ਗਾਲੀ ਨਹੀਂ ਦਿੰਦਾ ਸੀ ਦੁੱਖ ਪਾ ਕੇ ਦਬਕਾ ਨਹੀਂ ਦਿੰਦਾ ਸੀ ਸਗੋਂ ਆਪਣੇ ਆਪ ਨੂੰ ਉਹਦੇ ਹੱਥ ਸੌਂਪਦਾ ਸੀ ਜਿਹੜਾ ਯਥਾਰਥ ਨਿਆਂ ਕਰਦਾ ਹੈ ਉਸ ਆਪ ਸਾਡਿਆਂ ਪਾਪਾਂ ਨੂੰ ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ ਕਿ ਅਸੀਂ ਪਾਪ ਦੇ ਵੱਲੋਂ ਮਰ ਕੇ ਧਰਮ ਦੇ ਵੱਲ ਹੋ ਜਾਈਏ ਉਸੇ ਦੇ ਮਾਰ ਖਾਣ ਨਾਲ ਤੁਸੀਂ ਨਰੋਏ ਕੀਤੇ ਗਏ
ਹਾਲੇਲੂਇਆ। ਬਾਈਬਲ ਇਹ ਗੱਲ ਦੱਸਦੀ ਹੈ ਕਿ ਅਸੀਂ ਕਿਉਂ ਉਹਨੂੰ ਫੋਲੋ ਕਰੀਏ। ਜਦੋਂ ਅਸੀਂ ਕਿਸੇ ਨੂੰ ਫੋਲੋ ਕਰਦੇ ਹਾਂ ਤਾਂ ਸਾਨੂੰ ਪਹਿਲਾਂ ਇਹ ਚੀਜ਼ ਨੂੰ ਮੇਕ ਸ਼ੋਰ ਕਰਨਾ ਹੁੰਦਾ ਕਿ ਜਿਹਨੂੰ ਅਸੀਂ ਫੋਲੋ ਕਰਦੇ ਹਾਂ ਉਹਦੀ ਖੁਦ ਦੀ ਲਾਈਫ ਕਿੱਦਾਂ ਦੀ ਆ, ਉਹ ਕਿਸ ਤਰ੍ਹਾਂ ਆਪਣੀ ਲਾਈਫ ਨੂੰ ਜੀ ਰਿਹਾ, ਕਿਸ ਤਰ੍ਹਾਂ ਆਪਣੀ ਦਿਨ ਚਰਿਆ ਨੂੰ ਸਪੈਂਡ ਕਰ ਰਿਹਾ, ਕੀ ਉਹ ਵਾਕਈ ਹੀ ਪਰਮੇਸ਼ੁਰ ਦੇ ਭੈ ਉਹਦੇ ਡਰ ਦੇ ਵਿੱਚ ਚੱਲਦੇ ਹੋਏ ਆਪਣੀ ਲਾਈਫ ਨੂੰ ਚੰਗੀ ਤਰ੍ਹਾਂ ਨਾਲ ਜੀ ਰਿਹਾ। ਜੇ ਉਹ ਇਸ ਤਰ੍ਹਾਂ ਦਾ ਹੈ ਤਾਂ ਮੈਂ ਉਹਨੂੰ ਫੋਲੋ ਕਰ ਸਕਦਾ ਵਾਂ, ਮੇਰੀ ਲਾਈਫ ਅਗਰ ਉਹਨੂੰ ਫੋਲੋ ਕਰੇਗੀ ਤਾਂ ਮੇਰੀ ਲਾਈਫ ਵੀ ਉਹਦੇ ਵਾਂਗੂ ਹੀ ਰਿਐਕਟ ਕਰੇਗੀ ਅਤੇ ਮੇਰੀ ਲਾਈਫ ਦੇ ਵਿੱਚ ਵੀ ਸੇਮ ਬਲੈਸਿੰਗਸ, ਸੇਮ ਚੀਜ਼ਾਂ, ਸੇਮ ਸਪਿਰਿਟ ਮੈਨੂੰ ਫੋਲੋ ਕਰੇਗੀ। ਯੇਸ਼ੂ ਮਸੀਹ ਨੇ ਜਦੋਂ ਚੇਲਿਆਂ ਨੂੰ ਚੁਣਿਆ, ਯੇਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਚੁਣਨ ਤੋਂ ਪਹਿਲਾਂ ਉਹਨਾਂ ਨੂੰ ਕਿਹਾ, ਤੁਸੀਂ ਮੇਰੇ ਪਿੱਛੇ ਆਓ, ਫੋਲੋ ਮੀ, ਮੈਨੂੰ ਤੁਸੀਂ ਫੋਲੋ ਕਰੋ, ਮੇਰਾ ਪਿੱਛਾ ਕਰੋ। ਜਿੰਨੀ ਵਾਰ ਉਹਨੇ ਚੇਲਿਆਂ ਨੂੰ ਬੁਲਾਇਆ ਉਹਨੇ ਕਿਹਾ ਮੈਨੂੰ ਫੋਲੋ ਕਰੋ, ਮੇਰਾ ਪਿੱਛਾ ਕਰੋ। ਕਿਉਂ ਉਹਦਾ ਪਿੱਛਾ ਕਰੀਏ? ਇਹ ਪੱਤਰੀ ਪਤਰਸ ਦੁਆਰਾ ਲਿਖੀ ਗਈ। ਪਤਰਸ ਉਹ ਜਿਹੜਾ ਪ੍ਰਭੂ ਯੇਸ਼ੂ ਮਸੀਹ ਦੇ ਨਾਲ 3.5 ਸਾਲ ਤੱਕ ਉਹਦੀ ਸੇਵਕਾਈ ਦੇ ਦੌਰਾਨ ਰਿਹਾ। ਪਤਰਸ ਪ੍ਰਭੂ ਯੇਸ਼ੂ ਮਸੀਹ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਪਤਰਸ ਜਾਣਦਾ ਕਿ ਪ੍ਰਭੂ ਯੇਸ਼ੂ ਮਸੀਹ ਦੀ ਲਾਈਫ ਕਿਸ ਤਰ੍ਹਾਂ ਦੀ ਸੀ। ਜਦੋਂ ਤੱਕ ਉਹਨੇ ਸੇਵਕਾਈ ਸ਼ੁਰੂ ਨਹੀਂ ਕੀਤੀ, 30 ਸਾਲ ਤੱਕ ਉਹ ਆਪਣੇ ਮਾਂ ਬਾਪ ਦੇ ਅਧੀਨ ਰਿਹਾ, ਉਹ ਆਪਣੇ ਘਰਦਿਆਂ ਦੇ ਅਧੀਨ ਰਿਹਾ, ਉਹਨਾਂ ਦੇ ਅਧੀਨ ਰਹਿ ਕੇ ਉਹ ਬੜਾਈ ਦਾ ਕੰਮ ਕਰਦਾ ਰਿਹਾ। ਜਿਵੇਂ ਉਹਨੇ ਸੇਵਕਾਈ ਸ਼ੁਰੂ ਕੀਤੀ, ਉਸ ਤੋਂ ਬਾਅਦ ਵੀ ਉਹ ਪੂਰੀ ਤਰ੍ਹਾਂ ਨਾਲ ਵਿਸ਼ਵਾਸਯੋਗ ਰਿਹਾ। ਬਾਈਬਲ ਕਹਿੰਦੀ ਹੈ ਕਿ ਉਹ ਗਾਲਾਂ ਸੁਣ ਕੇ ਗਾਲ ਨਹੀਂ ਕਰਦਾ ਸੀ। ਇਹਦਾ ਮਤਲਬ ਪਤਰਸ ਇਸ ਗੱਲ ਨੂੰ ਜਾਣਦਾ ਹੈ ਕਿ ਜਦੋਂ ਯੇਸ਼ੂ ਮਸੀਹ ਲੋਕਾਂ ਦੇ ਵਿੱਚ ਵਿਚਰਦਾ ਸੀ, ਲੋਕਾਂ ਨਾਲ ਗੱਲ ਕਰਦਾ ਸੀ, ਦੁਸ਼ਟ ਆਤਮਾਵਾਂ ਨੂੰ ਕੱਢਦਾ ਸੀ, ਜਦੋਂ ਉਹ ਲੋਕਾਂ ਨੂੰ ਹੀਲ ਕਰਦਾ ਸੀ, ਤਾਂ ਕਈ ਦੁਸ਼ਟ ਆਤਮਾ ਦੇ ਨਾਲ ਗ੍ਰਸਤ ਲੋਕ ਉਹਨੂੰ ਗਾਲਾਂ ਵੀ ਕੱਢਦੇ ਹੋਣਗੇ, ਉਹਦੀ ਬੁਰਾਈ ਵੀ ਕਰਦੇ ਹੋਣਗੇ। ਬਹੁਤ ਵਾਰ ਅਸੀਂ ਪੜ੍ਹਦੇ ਹਾਂ ਕਿ ਜਦੋਂ ਉਹ ਇੱਕ ਜਗ੍ਹਾ 'ਤੇ ਗਿਆ, ਉਹਨੇ ਇੱਕ ਵਿਅਕਤੀ ਦੇ ਵਿੱਚੋਂ ਦੁਸ਼ਟ ਆਤਮਾਵਾਂ ਕੱਢੀਆਂ, ਜਿਹਦੇ ਵਿੱਚ ਸੈਨਾ ਦੇ ਰੂਪ ਦੇ ਵਿੱਚ ਬਹੁਤ ਸਾਰੀਆਂ ਦੁਸ਼ਟ ਆਤਮਾਵਾਂ ਸੀ। ਉਹਨੂੰ ਕਹਿਣ ਲੱਗਿਆ, ਹੇ ਪਰਮ ਪ੍ਰਧਾਨ ਦੇ ਪੁੱਤਰ, ਤੂੰ ਟਾਈਮ ਤੋਂ ਪਹਿਲਾਂ ਮੈਨੂੰ ਕੱਢਣ ਲਈ ਕਿਉਂ ਆ ਗਿਆ? ਇਸੇ ਤਰ੍ਹਾਂ ਬਹੁਤ ਸਾਰੀਆਂ ਦੁਸ਼ਟ ਆਤਮਾਵਾਂ ਲੋਕਾਂ ਦੇ ਵਿੱਚੋਂ ਹੋ ਕੇ ਉਹਨੂੰ ਗਾਲਾਂ ਵੀ ਕੱਢਦੀਆਂ ਸੀ, ਪਰ ਉਹ ਫਿਰ ਵੀ ਉਹਨਾਂ ਨੂੰ ਗਾਲ ਸੁਣ ਕੇ ਗਾਲ ਨਹੀਂ ਕੱਢਦਾ ਸੀ। ਉਹ ਕਿਸੇ ਦੇ ਖਰਾਬ ਵਰਤਾਵੇ ਨੂੰ ਦੇਖ ਕੇ ਕਿਸੇ ਨੂੰ ਧਮਕੀ ਨਹੀਂ ਦਿੰਦਾ ਸੀ, ਕਿਸੇ ਦੇ ਨਾਲ ਉਹ ਆਰਗੂਮੈਂਟ ਨਹੀਂ ਕਰਦਾ ਸੀ। ਉਹ ਆਪਣੇ ਕੰਮ ਨੂੰ ਕਰਦਾ ਸੀ, ਪਿਤਾ ਦੇ ਅਧੀਨ ਰਹਿੰਦਾ ਸੀ, ਆਪਣੇ ਦੁਨਿਆਵੀ ਮਾਂ ਬਾਪ ਦੇ ਅਧੀਨ ਰਹਿੰਦਾ ਸੀ, ਲੋਕਾਂ ਨੂੰ ਪਿਆਰ ਕਰਦਾ ਸੀ, ਲੋਕਾਂ ਨੂੰ ਹੈਲਪ ਕਰਨ ਵਾਲਾ ਸੀ। ਇਹਦਾ ਮਤਲਬ ਪ੍ਰਭੂ ਯੇਸ਼ੂ ਮਸੀਹ ਦਾ ਕਰੈਕਟਰ ਇਹੋ ਜਿਹਾ ਸੀ ਕਿ ਅਸੀਂ ਉਹਨੂੰ ਫੋਲੋ ਕਰ ਸਕੀਏ। ਹਾਲੇਲੂਇਆ। ਅੱਜ ਅਸੀਂ ਜਿਹਨੂੰ ਫੋਲੋ ਕਰਦੇ ਹਾਂ, ਕੀ ਅਸੀਂ ਇਹ ਮੇਕ ਸ਼ੋਰ ਕਰਦੇ ਹਾਂ ਕਿ ਜਿਹਨੂੰ ਅਸੀਂ ਫੋਲੋ ਕਰ ਰਹੇ ਹਾਂ ਉਹਦੀ ਲਾਈਫ ਕਿਸ ਤਰ੍ਹਾਂ ਦੀ ਹੈ, ਉਹਦਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ? ਅਸੀਂ ਬਹੁਤ ਵਾਰ ਅਜਿਹੀਆਂ ਚੀਜ਼ਾਂ ਨੂੰ ਫੋਲੋ ਕਰਦੇ ਹਾਂ ਜਿਨ੍ਹਾਂ ਦਾ ਅੰਤ ਸਹੀ ਨਹੀਂ ਹੈ, ਜਿਨ੍ਹਾਂ ਦਾ ਅਖੀਰ ਸਹੀ ਨਹੀਂ ਹੈ, ਉਹਨਾਂ ਦਾ ਰਿਜ਼ਲਟ ਸਹੀ ਨਹੀਂ ਹੈ। ਕੀ ਅਸੀਂ ਪ੍ਰਭੂ ਯੇਸ਼ੂ ਮਸੀਹ ਨੂੰ ਦੇਖ ਕੇ, ਉਹਦੇ ਕਰੈਕਟਰ ਨੂੰ ਦੇਖ ਕੇ, ਉਹਦੇ ਕੰਮਾਂ ਨੂੰ ਦੇਖ ਕੇ ਉਹਨੂੰ ਫੋਲੋ ਕਰ ਸਕਦੇ ਹਾਂ? ਯੈਸ, ਅਸੀਂ ਉਹਨੂੰ ਫੋਲੋ ਕਰ ਸਕਦੇ ਹਾਂ। ਯੇਸ਼ੂ ਮਸੀਹ ਨੇ ਕਿਹਾ ਕਿ ਮੇਰੇ ਪਿੱਛੇ ਆਓ, ਮੈਂ ਤੁਹਾਨੂੰ ਮੱਛੀਆਂ ਨੂੰ ਫੜਨ ਵਾਲੇ ਨਹੀਂ, ਆਦਮੀਆਂ ਨੂੰ ਫੜਨ ਵਾਲੇ ਬਣਾਵਾਂਗਾ। ਮੀਨਸ ਉਹ ਚਾਹੁੰਦਾ ਸੀ ਜਿਵੇਂ ਮੇਰੇ ਵਰਤਾਵੇ ਨੂੰ ਦੇਖ ਕੇ ਤੁਹਾਡੀ ਲਾਈਫ ਚੇਂਜ ਹੋਈ, ਤੁਹਾਡੇ ਵਰਤਾਵੇ ਨੂੰ ਦੇਖ ਕੇ ਲੋਕਾਂ ਦੀ ਲਾਈਫ ਚੇਂਜ ਹੋਵੇ। ਉਹ ਲੜਾਈ ਝਗੜਾ ਕਰਨ ਨਹੀਂ ਆਇਆ ਸੀ, ਉਹ ਲੋਕਾਂ 'ਚ ਪ੍ਰੇਮ ਦਾ, ਪਿਆਰ ਦਾ ਸੁਨੇਹਾ ਦਿੰਦਾ ਸੀ। ਉਹ ਕਹਿੰਦਾ ਸੀ ਇੱਕ ਦੂਜੇ ਨੂੰ ਇੱਕ ਦੂਜੇ ਤੋਂ ਵੱਧ ਕੇ ਪਿਆਰ ਕਰੋ, ਜਿਹੋ ਜਿਹਾ ਤੁਸੀਂ ਚਾਹੁੰਦੇ ਹੋ ਲੋਕ ਤੁਹਾਡੇ ਨਾਲ ਟ੍ਰੀਟ ਕਰਨ, ਤੁਸੀਂ ਉਸ ਤੋਂ ਵੱਧ ਕੇ ਉਹਨਾਂ ਨਾਲ ਟ੍ਰੀਟ ਕਰੋ, ਤੁਸੀਂ ਇੱਕ ਦੂਜੇ ਨੂੰ ਇੱਕ ਦੂਜੇ ਤੋਂ ਵੱਧ ਕੇ ਸਮਝੋ। ਜੋ ਤੁਸੀਂ ਇਸ ਤਰ੍ਹਾਂ ਸਮਝੋਗੇ, ਜੋ ਤੁਹਾਡੀ ਲਾਈਫ ਇਸ ਤਰ੍ਹਾਂ ਚੱਲੇਗੀ, ਤਾਂ ਲੋਕ ਇਹ ਜਾਣਨਗੇ ਕਿ ਤੁਸੀਂ ਮੈਨੂੰ ਫੋਲੋ ਕਰਨ ਵਾਲੇ ਹੋ, ਤੁਸੀਂ ਮੇਰੇ ਪਿੱਛੇ ਚੱਲਣ ਵਾਲੇ ਹੋ। ਕੀ ਅੱਜ ਅਸੀਂ ਜਿਹਦੇ ਪਿੱਛੇ ਚੱਲ ਰਹੇ ਹਾਂ ਉਹਦੀ ਲਾਈਫ, ਉਹਦਾ ਲਾਈਫ ਸਟਾਈਲ, ਉਹਦਾ ਕਰੈਕਟਰ, ਉਹਦਾ ਰਿਜ਼ਲਟ, ਉਹਦਾ ਐਂਡ ਅਜਿਹਾ ਹੈ ਕਿ ਅਸੀਂ ਉਹਨੂੰ ਫੋਲੋ ਕਰ ਸਕੀਏ? ਬਹੁਤ ਵਾਰ ਅਸੀਂ ਦੁਨਿਆਵੀ ਚੀਜ਼ਾਂ ਨੂੰ ਫੋਲੋ ਕਰਦੇ ਹਾਂ ਜਿਹਦਾ ਐਂਡ ਰਿਜ਼ਲਟ ਚੰਗਾ ਨਹੀਂ ਹੈ। ਜੇ ਅਸੀਂ ਉਹਦਾ ਐਂਡ ਰਿਜ਼ਲਟ ਦੇਖੇ ਬਿਨਾਂ ਫੋਲੋ ਕਰਦੇ ਹਾਂ ਤਾਂ ਅਸੀਂ ਪਰਤਿਆਵੇ 'ਚ ਹਾਂ, ਅਸੀਂ ਅਖੀਰ 'ਤੇ ਜਾ ਕੇ ਪਛਤਾਵਾ ਕਰਾਂਗੇ ਕਿ ਅਸੀਂ ਕਿਉਂ ਇਸ ਚੀਜ਼ ਨੂੰ ਫੋਲੋ ਕੀਤਾ। ਪਰ ਮੇਰੇ ਭੈਣੋ ਅਤੇ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਯੇਸ਼ੂ ਮਸੀਹ ਜਿਹਨੂੰ ਤੁਸੀਂ ਫੋਲੋ ਕਰੋਗੇ ਤਾਂ ਤੁਸੀਂ ਕਦੇ ਪਛਤਾਓਗੇ ਨਹੀਂ, ਤੁਹਾਨੂੰ ਕਦੇ ਪਛਤਾਵਾ ਨਹੀਂ ਹੋਏਗਾ, ਕਿਉਂਕਿ ਬਾਈਬਲ ਇਹ ਦੱਸਦੀ ਹੈ। ਪਤਰਸ ਜਿਹੜਾ ਉਹਦੇ ਨਾਲ ਰਿਹਾ, ਪਤਰਸ ਨੇ 3.5 ਸਾਲ ਉਹਦੇ ਨਾਲ ਰਹਿ ਕੇ ਸੇਵਕਾਈ ਕੀਤੀ। ਉਹਨੇ ਦੇਖਿਆ ਯੇਸ਼ੂ ਮਸੀਹ ਦਾ ਕਰੈਕਟਰ ਇਸ ਤਰ੍ਹਾਂ ਦਾ ਸੀ ਕਿ ਉਹ ਅਥਾਰਿਟੀ ਰੱਖਦਾ ਸੀ, ਦੁਸ਼ਟ ਆਤਮਾਵਾਂ, ਬਿਮਾਰੀਆਂ, ਹਰ ਇੱਕੋ ਚੀਜ਼ ਜੋ ਸ਼ੈਤਾਨੀ ਆ ਉਹਨੂੰ ਦੇਖ ਕੇ ਦੂਰੋਂ ਚੀਕਾਂ ਮਾਰਦੀ, ਛੱਡਦੀ, ਭੱਜ ਜਾਂਦੀ ਸੀ ਉਹਨੂੰ ਛੱਡ ਕੇ। ਲੋਕ ਉਹਨੂੰ ਜੇ ਗਾਲਾਂ ਵੀ ਕੱਢਦੇ ਸੀ, ਉਹ ਗਾਲ ਸੁਣ ਕੇ ਕਿਸੇ ਦੇ ਨਾਲ ਅਗਰੈਸਿਵ ਨਹੀਂ ਹੁੰਦਾ ਸੀ,
वो फिर भी उन्होंने प्यार करता सी। अज भी यीशु मसीह कहता है कि मैं पापी नू प्यार करदा, मैं पाप नू नफरत करदा, वो थोड़े विचकार थोड़े विच फसे हुए पाप तो हेट करदा, पर थोड़े नाल वो बहुत प्यार करदा। वो नहीं चाहता तुसी स्ट्रगल करो, वो नहीं चाहता कि तुसी किसी ट्रबल च रहो, किसी बीमारी च रहो, पर साडे आप दे चोण करके चुनाव करके असी गलत चीज़ों नू फॉलो करते हैं, साडी लाइफ दे विच स्ट्रगल एंटर हुंदी है। जे अज तुसी यीशु मसीह नू फॉलो करना शुरू करो, यीशु मसीह तुहाडी लाइफ नू सेम नहीं रहन देगा। हालेलुया। उन्हें कहा जमीन ते आसमान दा सारा अधिकार मेरे हाथ च दिता गया। एडे महान परमेश्वर नू जे असी फॉलो करते हैं, साड़ी लाइफ, साड़ा लाइफ स्टाइल, साड़ी लाइफ नाल जुड़ी हर एक चीज़ चेंज कर देगा यीशु मसीह। हालेलुया। जे वो गोरियां दा परमेश्वर हुंदा तां अज मैं ते तुसी उहदे नाम दे विच बचाए ना जांदे। बहुत बार साडे दिमाग च गल आती है कि वह गोरियां दा परमेश्वर आ, वह गोरियां दा परमेश्वर नहीं है। यरूशलम दे विच उहदा जन्म होया, वह साडे सारे दे लई इस जमीन ते आया। बाइबल कहती है साडे सारे दे लई उन्हें दुख झल्लिया, उन्हें तसीहे झल्ले, उन्हें अपने शरीर के उत्ते कूड़े खाधे ताकि असी नरोए किए जाइए, असी अपनी बीमारियों तो छुट जाइए, असी पापां तो छुट जाइए। इसलिए उन्हें अपने लहू नू बहाया। तो अज भी जो कोई उहदे उत्ते विश्वास करता, ईमान लैके आता, जो कोई उन्हें फॉलो करता, उहदी लाइफ नू सेम नहीं रहन दिंदा। मैं क्यों थोनू पत्रस दे थ्रू इस चीज़ नू दस्या, क्योंकि पत्रस उहदे बहुत करीबी सी। बहुत बार असी देखते हैं कि असी दिखाने कुछ होर हाँ पर अंदर असी कुछ होर हुंदे हां, पर पत्रस वह व्यक्ति सी जिहड़ा उहनू अंदरों ते बाहरों दोनों पक्खां तो जानदा सी। वह जानदा सी उहदी मिनिस्ट्री लाइफ है तो किस तरह की है, उहदी घरेलू लाइफ है तो वह किस तरह की है, उहदी परसनल लाइफ है तो किस तरह की है, लोगों के नाल किस तरह ना विचरदा सी, किद्दां दीआं गल्लां करदा सी, किद्दां ट्रीट करदा सी, किद्दां लोगों नू उह बैठ के उहनां दे नाल उहनां दे दुख सुख नू सुणदा सी, उहनां नू हील करदा सी, उहनां नू छुटकारा दिंदा सी। पत्रस कहिंदा कि तुसीं ते मैं उहनू फॉलो कर सकदे हां। हालेलुया। बाइबल इह दसदी है कि असी यीशु मसीह नू फॉलो कर सकते हैं। क्यों? क्योंकि बाइबल कहती आसमान दे थले जमीन दे उत्ते कोई दूसरा नाम नहीं दिता गया जिदे तो असी बचाए जाइए। वो साडे लई मर गया, जी उठ्या, साडे लई तसीहे झले, दुखां नू सहा। अज जे असी उन्हूं फॉलो करते हैं, साडी लाइफ दे विच्चों हर वो चीज़ जो डेवलिश है वो डिसकनैक्ट कर सकता। हालेलुया। यीशु मसीह वह परमेश्वर है जिन्हों असी फॉलो कर सकते हैं। यीशु मसीह वह परमेश्वर है जिहड़ा कहिंदा राह सच्चाई ते जिंदगी मैं हाँ, वह कहिंदा संसार की जगत की ज्योति मैं हाँ। हालेलुया। असी रुकांगे एक छोटे जे ब्रेक दे लई। ब्रेक तो बाद मैं तुहानू दसांगा कि की असी यीशु मसीह दे उत्ते विश्वास कर सकते हैं, कि असी अपना उद्धारकर्ता नू ग्रहण कर सकते हैं, कि असी कह सकते हैं कि तू मेरा परमेश्वर है। असी रुकांगे एक छोटे जे ब्रेक दे लई। ब्रेक तो बाद असी परमेश्वर दे वचन दे विचों देखांगे। स्वागत है तुहाडा सारयां दा एक बार फिर तो प्रभु यीशु मसीह दी हजूरी दे विच। असी देख रहे हां परमेश्वर प्रभु यीशु मसीह दे वचन दे विचों क्यों असी प्रभु यीशु मसीह नू फॉलो करिए, क्यों असी प्रभु यीशु मसीह नू अपना परमेश्वर करके मनीए, क्यों असी उहनू उहदे पिछे जाइए, क्यों असी उहदे ते फेथ करिए। मैं थोनू दसिया कि प्रभु यीशु मसीह की जो नेचर सी, जिस तरह का उसका स्वभाव सी, उस स्वभाव नू असी फॉलो कर सकते हैं। वो हरेक नाल प्यार करने वाला सी, हरेक दे नाल मेल मिलाप रखने वाला सी, दुष्ट आत्मावां तो डरदियां सी, बीमारियां दे लई उन्हें कोड़े खाधे ताकि असी चंगे रहीए। उहदी नेचर इस तरह की है कि असी उहनू फॉलो कर सकीए। हालेलुया। हुण असी देखांगे कि क्यों असी उहदे ते फेथ करिए, क्यों असी उहनू अपना परमेश्वर करके मनीए। असी देखांगे बाइबल दे विच्चों रोमियां दी किताब उहदा 5 अध्याय ते उहदी 6 आयत तो मैं तुहाडे लई पढ़ांगा। इत्थे लिखिआ जदों असी निर्बल ही सां तद मसीह वेड़े सिर कुधर्मियां दे लई मरिया। इह गल तां औखी है जो धर्मी दे लई कोई मरे, पर की जाणीए जो भले मनुख दे लई कोई मरण नूं भी तैयार हो जावे। पर परमेश्वर अपना प्रेम साडे उत्ते इउं प्रगट करदा है कि जां असी अजे पापी ही सां तां मसीह साडे लई मरिया। सो जदों असी हुण उहदे लहू नाल धर्मी ठहराए गए तां इस नालों बहुत वध के असी उहदे राहीं उस क्रोध तों बच जावांगे। हालेलुया। बाइबल दसदी है कि यीशु मसीह दे उत्ते क्यों विश्वास करिए, क्योंकि यीशु मसीह ने सानू धर्मी बनाया,
उन्हें सानू अलग धर्म नहीं दिता, उन्हें सानू धर्मी बनाया। धर्मी किस तरह बनाया? साढ़े पापा नू गुनाहां नू माफ़ किया। वो गुनाह जो आदम तो चले आते सी, वो गुनाह जो परमेश्वर ने अदन की वाटिका दे विच उस अनआज्ञाकारिता करन दे करके जो ठहराए। परमेश्वर ने मनुख नू कहा सी कि तू इस वाटिका दे विच्चों भले ते बुरे दे वृक्ष नू छड्ड के सब फ्रूट्स नू खा सकना, पर जिवें उन्होंने शैतान दे प्रभावे च आ के उस फ्रूट नू खाधा, अनआज्ञाकारिता कीती, पाप करके परमेश्वर ते मनुख दे विचकार एक वड्डी दूरी आ गई। प्रभु यीशु मसीह ने अपना खून बहा के अपनी कुरबानी दे के उस दूरी नू खत्म किया। इहदा मतलब उहदे खून बहाए जाण दे करके असी परमेश्वर नाल फिर तो मेल मिलाप कर सकते हैं। इस करके ये गल काफ़ी है कि असी उहदे उत्ते विश्वास करिए। साढ़े लई होर टीचर हो सकते हैं, सिखाण वाले हो सकते हैं, चंगे ते बुरे दे दसन वाले हो सकते हैं। कोई टीचर चंगा हो सकता, कोई टीचर चंगा नहीं हो सकता, कोई टीचर हार्ड हो सकता, कोई प्यार करने वाला हो सकता, पर किसी दे टीच करन नाल की साढ़े गुनाह माफ़ होंदे ने? की असी अपने पापा तो छुटदे हाँ? नो। बाइबल कहती इस जमीन दे उत्ते, इस असमान दे थले कोई दूजा नाम नहीं दिता गया जिदे नाल असी छुट सकी अपने पापा तो। यीशु मसीह ने अपने लहू नू बहा के साडे पापा नू माफ़ किया, साडे लई उन्हें क्रूस की मौत नू लिया। इहदा मतलब कि असी प्रभु यीशु मसीह ते फेत कर सकते हैं, विश्वास कर सकते हैं। वो विश्वास योग आ, उन्हें साडे पापी रहिंदे हुए उस टाइम दे विच साडे लई अपनी जान दित्ती। हालेलुया। असी सारे जानते हैं कि पुराने टाइम तो पापां दी माफ़ी दे वास्ते बैलां बछड़ियां दा बकरियां दा लहू बहाया जांदा सी, उन्हां दा बलिदान दे के असी पापां तो छुड़ाए जांदे सी। पर प्रभु यीशु मसीह ने सारियां दे पापां नू इक्को वार अपने उत्ते लै के क्रूज दे उत्ते अपनी जान नू दे दित्ता, ताकि हुण जो कोई उहदे ते विश्वास करे वह नाश ना होवे पर अनंत जीवन पाए। इस वड्डे परमेश्वर नू जिन्हों असी साढ़े पापा दे करके क्रूस ते मरण वास्ते दे दिता, असी उहदे ते फेत कर सकते हैं। उहदे अपने जान नू देण करके असी अपने पापा तो छुट सकते हैं। बाइबल ये गल कहती है, तो इहदा मतलब असी उहदे ते फेत कर सकते हैं। हालेलुया। अज भी उहदे नाम दे विच पावर है, वो अथॉरिटी है कि साडे गुनाहां तो असी माफ़ी लै सकते हैं, बीमारियां तो असी छुट सकते हैं। दुष्ट आत्मावां अज भी उहदे नाम च निकलदियां ने, छड्ड के जांदियां ने। क्यों? क्योंकि वह एक चंगा या माड़ा टीचर नहीं है, पर वह अथॉरिटी रखता है। मैं थोनों दस्या सी यीशु मसीह का नाम, नाम का मतलब अनोमा, ओरिजिनल ग्रीक भाषा के अनोमा का मतलब है अथॉरिटी, अनोमा का मतलब है करैक्टर। तो अज मैं सेम चीज़ तुम्हें दसी कि क्यों असी उन्हों फॉलो करिए, किदा का वह करैक्टर है। वह करैक्टर प्यार करने वाला, वह करैक्टर अथॉरिटी वाला, वह करैक्टर अधीनगी वाला। वह अपने घरद्या के अधीन रहा, वह अपने पिता के अधीन रहा, उस सेवकाई दे विच फेथफुल रहा। दुष्ट आत्मावां उहदे करैक्टर नू देख के छड्ड के भज जांदियां सी, दूरों देख के चीकां मारदियां सी कि हे परम प्रधान दे पुत्तर, सानू वक्त तो पहला तू कढ़न लई क्यों आ गया। बीमारियां उन्हों देख के छड के चलिया जांदियां सी, क्यों? उहदे करैक्टर नू देख के। उहदा करैक्टर अथॉरिटी वाला सी, उहदा करैक्टर परमेश्वर दा करैक्टर सी, उहदा करैक्टर बिल्कुल नीट एंड क्लीन ते साफ सी। हालेलुया। इसलिए असी उन्हों फॉलो कर सकते हैं। साढ़े लिए मर के जी उठ के पिता के सज्जे हाथ बैठ के साढ़े लिए दुआवां करता है, इसलिए असी उहदे उत्ते विश्वास कर सकते हैं। वो चंगा या माड़ा टीचर नहीं, टीचर सिर्फ टीच कर सकता, पर वह पापां दे उत्ते अधिकार रखने वाला परमेश्वर है। वो साड़ियां जिंदगियां दे उत्ते अधिकार रखने वाला परमेश्वर है। वह गुनाहां नू माफ़ कर देने की अथॉरिटी रखता। हालेलुया। बाइबल कहती यीशु मसीह ने कहा इस जमीन दे उत्ते यीशु मसीह नू पापा नू माफ़ करन दा अधिकार दिता गया। पाप दे नाल असी परमेश्वर नू नहीं देख सकते, असी सारे इस गल नू जानदे हां। ते यीशु मसीह ने कहा इस जमीन दे उत्ते, मतलब ज्यौंदे जी जो असी पापा तो तौबा करदे हां असी छुट सकदे हां। बहुत बार असी सुनदे हां मरण तो बाद मुक्ति करवाई जांदी है, मरण तो बाद पापा की माफ़ी करवाई जांदी है। ये पॉसीबल नहीं। बाइबल कहती जे तुसी ज्यौंदे जी यीशु मसीह नूं अपना उद्धारकर्ता ग्रहण करो, ज्यौंदे जी तुसी उन्हों अपनी लाइफ सरेंडर करो, वो थोड़े पापा नूं माफ़ कर सकता।
ਧਰਤੀ ਦੇ ਉੱਤੇ ਰਹਿੰਦੇ ਹੋਏ ਉਹਨੇ ਕਿਹਾ ਯਿਸੂ ਮਸੀਹ ਪਾਪਾਂ ਨੂੰ ਮਾਫ ਕਰ ਸਕਦਾ। ਇੱਕ ਵਾਰ ਧਰਤੀ ਤੋਂ ਅਸੀਂ ਚਲੇ ਗਏ, ਇੱਕ ਵਾਰ ਇਹ ਸਾਹ ਨਿਕਲ ਗਏ ਅਸਮਾਨ ਦੇ ਉੱਤੇ, ਉਹ ਪਾਪਾਂ ਨੂੰ ਮਾਫ ਨਹੀਂ ਕਰੇਗਾ। ਯਾਦ ਰੱਖੋ, ਯਿਸੂ ਮਸੀਹ ਜਦ ਤੱਕ ਬੱਦਲਾਂ 'ਤੇ ਨਹੀਂ ਆਉਂਦਾ, ਜਦ ਤੱਕ ਆਪਣੀ ਕਲੀਸਿਆ ਨੂੰ ਆਪਣੇ ਨਾਲ ਉਠਾ ਕੇ ਨਹੀਂ ਲੈ ਕੇ ਜਾਂਦਾ, ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਹੈ। ਪਰ ਜਿਸ ਵਕਤ ਉਹ ਬੱਦਲਾਂ 'ਤੇ ਆ ਗਿਆ, ਜਿਸ ਟਾਈਮ ਇਹ ਸਭ ਕੁਛ ਇਹ ਗ੍ਰੇਸ ਚੱਕੀ ਗਈ, ਉਸ ਤੋਂ ਬਾਅਦ ਉਹ ਫਿਰ ਤੋਂ ਨਿਆਂ ਕਰਨ ਵਾਲਾ ਪਰਮੇਸ਼ਵਰ ਬਣ ਜਾਏਗਾ। ਬਾਈਬਲ ਕਹਿੰਦੀ, ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਕਿ ਉਹ ਆਪਣੇ ਗੁੱਸੇ ਦੇ ਕਟੋਰੇ ਉਂਡੇਲੇਗਾ, ਬਿਮਾਰੀਆਂ, ਮਹਾਂਮਾਰੀਆਂ, ਪ੍ਰੋਬਲਮਸ, ਉਹ ਸਭ ਚੀਜ਼ਾਂ ਛੱਡ ਦੇਗਾ, ਉਹ ਰਿਲੀਜ਼ ਕਰ ਦੇਗਾ ਅਸਮਾਨ ਤੋਂ। ਇਹਦਾ ਮਤਲਬ ਅਸੀਂ ਉਸ ਪਰਮੇਸ਼ਵਰ ਦੇ ਕੋਲ ਆਈਏ ਜਿਹੜਾ ਸਾਡੇ ਗੁਨਾਹਾਂ ਨੂੰ ਮਾਫ਼ ਕਰ ਸਕਦਾ, ਜਿਹੜਾ ਨਾ ਸਿਰਫ ਸਾਡੇ ਸਰੀਰ ਨੂੰ ਪਰ ਸਾਡੀ ਆਤਮਾ ਨੂੰ ਵੀ ਨਰਕ ਦੇ ਵਿੱਚ ਸਿੱਟ ਵੀ ਸਕਦਾ ਅਤੇ ਬਚਾ ਵੀ ਸਕਦਾ। ਹਾਲੇਲੂਇਆ। ਯਾਦ ਰੱਖੋ, ਕ੍ਰਿਸਚੈਨਿਟੀ ਕੋਈ ਧਰਮ ਨਹੀਂ ਹੈ, ਇੱਕ ਧਾਰਮਿਕਤਾ ਹੈ। ਉਹ ਇੱਕ ਧਾਰਮਿਕਤਾ ਨੂੰ ਸਥਾਪਿਤ ਕਰਨ ਆਇਆ। ਜਦੋਂ ਉਹਨੂੰ ਫੜਨ ਵਾਸਤੇ ਜਦੋਂ ਫਰੀਸੀ ਲੋਕਾਂ ਨੇ ਉਸ ਰੋਮੀ ਸੈਨਿਕਾਂ ਨੂੰ ਭੇਜਿਆ, ਤਾਂ ਜਦੋਂ ਪਤਰਸ ਨੇ ਆਪਣੀ ਤਲਵਾਰ ਕੱਢ ਕੇ ਜਿਹੜੇ ਸੈਨਿਕ ਸੀ ਉਹਨਾਂ ਉੱਤੇ ਹਮਲਾ ਕੀਤਾ, ਤਾਂ ਯਿਸੂ ਮਸੀਹ ਨੇ ਕਿਹਾ ਆਪਣੀ ਤਲਵਾਰ ਨੂੰ ਮਿਆਨ 'ਚ ਰੱਖ। ਉਹਨੇ ਕਿਹਾ ਕਿ ਮੈਂ ਆਪਣਾ ਰਾਜ ਸਥਾਪਿਤ ਕਰਨ ਨਹੀਂ ਆਇਆ, ਮੇਰਾ ਰਾਜ ਇਸ ਧਰਤੀ ਦਾ ਨਹੀਂ। ਜੇ ਮੇਰਾ ਰਾਜ ਇਸ ਧਰਤੀ ਦਾ ਹੁੰਦਾ ਤਾਂ ਮੇਰੇ ਚੇਲੇ ਲੜਦੇ, ਮੇਰੇ ਚੇਲੇ ਮਾਰ ਕੁਟਾਈ ਕਰਦੇ, ਪਰ ਨੋ, ਮੇਰਾ ਰਾਜ ਇਸ ਧਰਤੀ ਦਾ ਨਹੀਂ। ਮੈਂ ਇਸ ਧਰਤੀ 'ਤੇ ਇੱਕ ਟਾਸਕ ਦੇ ਤਹਿਤ ਆਇਆ, ਮੈਂ ਇਸ ਲਈ ਆਇਆ ਕਿ ਮੈਂ ਤੁਹਾਡੇ ਲਈ ਮਰਾਂ, ਮੈਂ ਤੁਹਾਡੇ ਲਈ ਗੱਡਿਆ ਜਾਵਾਂ, ਮੈਂ ਤੁਹਾਡੇ ਲਈ ਤੀਸਰੇ ਦਿਨ ਜੀ ਉੱਠਾਂ, ਤੁਹਾਡੇ ਗੁਨਾਹਾਂ ਤੋਂ ਮਾਫ਼ੀ ਦੇ ਲਈ ਆਪਣੇ ਲਹੂ ਨੂੰ ਦੇਵਾਂ। ਅੱਜ ਜੇ ਅਸੀਂ ਉਸ ਲਹੂ ਦੇ ਉੱਤੇ ਬਿਲੀਵ ਕਰਦੇ ਹਾਂ, ਅਸੀਂ ਆਪਣੇ ਪਾਪਾਂ ਤੋਂ ਛੁੱਟ ਸਕਦੇ ਹਾਂ। ਹਾਲੇ ਲਈ ਆ, ਬਾਈਬਲ ਕਹਿੰਦੀ ਅਸੀਂ ਆਪਣੇ ਗੁਨਾਹਾਂ ਦੇ ਨਾਲ ਪਰਮੇਸ਼ਵਰ ਦੇ ਅੱਗੇ ਨਹੀਂ ਜਾ ਸਕਦੇ। ਅੱਜ ਜੇ ਅਸੀਂ ਆਪਣੇ ਗੁਨਾਹਾਂ ਨੂੰ ਮੰਨਦੇ ਹਾਂ, ਅਸੀਂ ਜੇ ਅੱਜ ਉਹਦੇ ਉੱਤੇ ਫੇਤ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ, ਅਸੀਂ ਆਪਣੇ ਗੁਨਾਹਾਂ ਤੋਂ ਛੁੱਟ ਸਕਦੇ ਹਾਂ, ਜਿਉਂਦੇ ਜੀ ਅਸੀਂ ਮੁਕਤੀ ਨੂੰ ਲੈ ਸਕਦੇ ਹਾਂ। ਹਾਲੇ ਲਈ ਆ, ਅਸੀਂ ਇਸ ਚੀਜ਼ ਨੂੰ ਡਿਸਾਈਡ ਕਰਨਾ, ਅਸੀਂ ਇਸ ਚੀਜ਼ ਦਾ ਡਿਸੀਜ਼ਨ ਬਣਾਉਣਾ ਕਿ ਕੀ ਅਸੀਂ ਵਾਕੇ ਹੀ ਆਪਣੀ ਲਾਈਫ ਦੇ ਵਿੱਚ ਸੁਧਾਰ ਨੂੰ ਦੇਖਣਾ ਚਾਹੁੰਦੇ ਹਾਂ, ਕੀ ਅਸੀਂ ਵਾਕੇ ਹੀ ਆਪਣੀਆਂ ਟ੍ਰਬਲਸ ਤੋਂ ਛੁੱਟਣਾ ਚਾਹੁੰਦੇ ਹਾਂ, ਕੀ ਅਸੀਂ ਵਾਕੇ ਹੀ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹਾਂ। ਹਾਲੇਲੂਇਆ। ਯਾਦ ਰੱਖੋ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਕੋਲ ਸਾਡੀ ਦੇਹ ਅਤੇ ਸਾਡੀ ਸਪਿਰਿਟ, ਸਾਡੀ ਆਤਮਾ, ਇਹਨਾਂ ਦੋਨਾਂ ਨੂੰ ਸਵਰਗ ਜਾਂ ਨਰਕ ਦੇ ਵਿੱਚ ਭੇਜਣ ਦਾ ਪੂਰਾ ਅਧਿਕਾਰ ਹੈ। ਉਹ ਸਿਰਫ ਇੱਕ ਟੀਚਰ ਨਹੀਂ, ਉਹ ਚੰਗਾ ਜਾਂ ਮਾੜਾ ਸਿਖਾਉਣ ਵਾਲਾ ਨਹੀਂ, ਪਰ ਇਹਦੇ ਨਾਲ ਨਾਲ ਉਹਦੇ ਕੋਲ ਅਧਿਕਾਰ ਹੈ। ਯਿਸੂ ਮਸੀਹ ਦਾ ਨਾਮ, ਨਾਮ ਦਾ ਮਤਲਬ ਅਨੋਮਾ, ਅਨੋਮਾ ਦਾ ਮਤਲਬ ਅਧਿਕਾਰ, ਅਥੋਰਿਟੀ, ਕਰੈਕਟਰ, ਉਹਦਾ ਉਹ ਕਰੈਕਟਰ ਹੈ। ਉਹਨੇ ਉਸ ਟਾਸਕ ਨੂੰ ਪੂਰਾ ਕੀਤਾ। ਅੱਜ ਜੇ ਤੁਸੀਂ ਇਸ ਕੁਐਸਚਨ ਦੇ ਨਾਲ ਹੋ ਕਿ ਅਸੀਂ ਕੀ ਯਿਸੂ ਮਸੀਹ ਨੂੰ ਫੋਲੋ ਕਰ ਸਕਦੇ ਹਾਂ, ਮੈਂ ਤੁਹਾਨੂੰ ਦੱਸਿਆ, ਹਾਂ, ਅਸੀਂ ਉਹਨੂੰ ਫੋਲੋ ਕਰ ਸਕਦੇ ਹਾਂ। ਉਹਨੇ ਇਸ ਜ਼ਮੀਨ ਦੇ ਉੱਤੇ ਰਹਿੰਦੇ ਹੋਏ, ਬਾਈਬਲ ਕਹਿੰਦੀ ਉਹ ਗਾਲਾਂ ਸੁਣ ਕੇ ਗਾਲਾਂ ਨਹੀਂ ਕੱਢਦਾ ਸੀ, ਉਹ ਕਿਸੇ ਦੀ ਧਮਕੀ ਸੁਣ ਕੇ ਗੁੱਸਾ ਨਹੀਂ ਕਰਦਾ ਸੀ, ਉਹ ਕਿਸੇ ਨੂੰ ਆਰਗੂਮੈਂਟ ਕਰਨ ਨਹੀਂ ਜਾਂਦਾ ਸੀ, ਉਹ ਸਾਰਿਆਂ ਨਾਲ ਬਰਾਬਰ ਪ੍ਰੇਮ ਕਰਦਾ ਸੀ। ਜੇ ਉਹ ਮਨੁੱਖੀ ਜਾਮੇ ਦੇ ਵਿੱਚ ਆਇਆ ਤਾਂ ਵੀ ਉਹਨੇ ਇਸ ਚੀਜ਼ ਨੂੰ ਰੀਪ੍ਰਜੈਂਟ ਕੀਤਾ। ਬਾਈਬਲ ਕਹਿੰਦੀ ਹੈ ਕਿ ਉਹ ਯਹੋਵਾ ਪਰਮੇਸ਼ਵਰ ਦਾ ਇਕਲੌਤਾ ਪੁੱਤਰ, ਮੀਨਸ ਉਹਦਾ ਇਕਲੌਤਾ ਕਰੈਕਟਰ ਸੀ। ਉਹਨੇ ਉਸ ਕਰੈਕਟਰ ਦੇ ਵਿੱਚ ਆ ਕੇ ਦੱਸਿਆ ਕਿ ਕਿੱਦਾਂ ਦਾ ਦਿਲ ਹੈ ਪਰਮੇਸ਼ਵਰ ਦਾ, ਕਿੱਦਾਂ ਦਾ ਦਿਲ ਹੈ ਮੇਰੇ ਪਿਤਾ ਦਾ। ਉਹਨੇ ਦੱਸਿਆ ਉਹ ਪ੍ਰੇਮ ਕਰਨ ਵਾਲਾ, ਇਸੇ ਲਈ ਉਹ ਪਾਪੀਆਂ ਦੇ ਨਾਲ ਪ੍ਰੇਮ ਕਰਦਾ ਸੀ, ਉਹ ਪਾਪ ਨਾਲ ਨਫ਼ਰਤ ਕਰਦਾ ਸੀ, ਉਹ ਚਾਹੁੰਦਾ ਸੀ ਕਿ ਇੱਕ ਪਾਪੀ ਦੇ ਵਿੱਚੋਂ ਪਾਪ ਨੂੰ ਕੱਢ ਕੇ ਉਹਨੂੰ ਨਰੋਇਆ ਕਰ ਦਿੱਤਾ ਜਾਏ, ਉਹਦੀਆਂ ਬਿਮਾਰੀਆਂ ਖਤਮ ਹੋਣ, ਉਹਦੀ ਸਟਰਗਲ ਖਤਮ ਹੋਵੇ, ਉਹਦੀਆਂ ਦੁਸ਼ਟ ਆਤਮਾਵਾਂ ਨਿਕਲਣ। ਉਹ ਹਰ ਜਨ ਨੂੰ ਪਿਆਰ ਕਰਨ ਵਾਲਾ ਸੀ। ਇਸ ਦੁਨੀਆ 'ਤੇ ਆ ਕੇ ਉਹਨੇ ਇਸ ਮਨੁੱਖੀ ਜਾਮੇ ਦੇ ਵਿੱਚ ਆ ਕੇ ਉਸ ਪਰਮੇਸ਼ਵਰ ਦੇ ਕਰੈਕਟਰ ਨੂੰ ਦਿਖਾਇਆ ਕਿ ਇਸ ਤਰ੍ਹਾਂ ਦਾ ਦਿਲ ਹੈ ਪਰਮੇਸ਼ਵਰ ਦਾ। ਹਾਲੇਲੂਇਆ। ਅੱਜ ਜੇ ਤੁਸੀਂ ਅੱਜ ਉਹਨੂੰ ਆਪਣੀ ਲਾਈਫ ਦਿੰਦੇ ਹੋ ਤਾਂ ਉਹ ਤੁਹਾਡੇ ਗੁਨਾਹਾਂ ਤੋਂ ਮਾਫ਼ ਕਰਕੇ ਉਸ ਅਥੋਰਿਟੀ ਨੂੰ ਵੀ ਰੀਪ੍ਰਜੈਂਟ ਕਰਨ ਦੀ ਤਾਕਤ ਰੱਖਦਾ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨਗੇ। ਆਓ ਅਸੀਂ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰੀਏ। ਜੇ ਤੁਸੀਂ ਆਪਣੀ ਲਾਈਫ ਪ੍ਰਭੂ ਯਿਸੂ ਮਸੀਹ ਨੂੰ ਦੇਣਾ ਚਾਹੁੰਦੇ ਹੋ, ਜੇ ਤੁਸੀਂ ਉਹਨੂੰ ਫੋਲੋ ਕਰਨਾ ਚਾਹੁੰਦੇ ਹੋ, ਤੁਸੀਂ ਉੱਤੇ ਵਿਸ਼ਵਾਸ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ। ਇਸ ਪ੍ਰਾਰਥਨਾ ਨੂੰ ਤੁਸੀਂ ਮੇਰੇ ਪਿੱਛੇ ਦੁਹਰਾ ਸਕਦੇ ਹੋ। ਸਰਵ ਸ਼ਕਤੀਮਾਨ ਪਰਮੇਸ਼ਵਰ, ਯਿਸੂ ਮਸੀਹ ਨਾਸਰੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਧੰਨਵਾਦ ਦੇ ਯੋਗ ਹੋ ਮਹਾਨ ਪਰਮੇਸ਼ਵਰ। ਬਾਈਬਲ ਕਹਿੰਦੀ ਹੈ ਜੋ ਆਪਣੇ ਗੁਨਾਹਾਂ ਨੂੰ ਮੰਨ ਲੈਂਦਾ ਅਤੇ ਛੱਡ ਵੀ ਦਿੰਦਾ, ਤੁਸੀਂ ਉਹਦੇ ਗੁਨਾਹਾਂ ਨੂੰ ਮਾਫ਼ ਕਰਦੇ ਹੋ। ਖੁਦਾਵੰਦ, ਅੱਜ ਮੈਂ ਤੁਹਾਡੇ ਅੱਗੇ ਆਪਣੇ ਗੁਨਾਹਾਂ ਨੂੰ ਮੰਨ ਲੈਂਦੀ ਹਾਂ, ਮੈਂ ਉਹਨੂੰ ਛੱਡ ਦਿੰਦਾ ਅਤੇ ਛੱਡ ਦਿੰਦੀ ਹਾਂ। ਤੁਸੀਂ ਮੇਰੇ ਗੁਨਾਹਾਂ ਨੂੰ ਮਾਫ਼ ਕਰੋ, ਮੈਨੂੰ ਨਰੋਇਆ ਕਰੋ, ਮੈਨੂੰ ਨਵਾਂ ਬਣਾਓ, ਆਪਣੇ ਗ੍ਰਹਿਣ ਯੋਗ ਬਣਾਓ।
ਤੁਹਾਨੂੰ ਮੈਂ ਆਪਣਾ ਉਧਾਰਕਰਤਾ ਗ੍ਰਹਿਣ ਕਰਦਾ ਗ੍ਰਹਿਣ ਕਰਦੀ ਹਾਂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਆਮੀਨ ਆਮੀਨ ਮਹਾਨ ਖੁਦਾ ਮੈਂ ਪ੍ਰਾਰਥਨਾ ਕਰਦਾ ਇਸ ਵਕਤ ਜਿੰਨੇ ਲੋਕਾਂ ਨੇ ਆਪਣੇ ਦਿਲਾਂ ਨੂੰ ਖੋਲ੍ਹਿਆ ਜਿੰਨੇ ਲੋਕਾਂ ਨੇ ਆਪਣੀ ਲਾਈਫ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣ ਹਰ ਬਿਮਾਰੀ ਕਮਜ਼ੋਰੀ ਸੁਸਤੀ ਲਾਪਰਵਾਹੀ ਹਰ ਸਟਰਗਲ ਯੀਸ਼ੂ ਮਸੀਹ ਦੇ ਨਾਮ 'ਚ ਇਹਨਾਂ ਦੀ ਲਾਈਫ ਤੋਂ ਡਿਸਕਨੈਕਟ ਹੋ ਤੇਰੇ ਲੋਕ ਖੁਦਾਵੰਦ ਨਵਾਂ ਬਲ ਪ੍ਰਾਪਤ ਕਰਨ ਨਵੀਂ ਜ਼ਿੰਦਗੀ ਦੇ ਵੱਲ ਜਾਣ ਹਰ ਇੱਕ ਸ਼ੈਤਾਨ ਦੀ ਯੁਕਤੀ ਡਿਸਕਨੈਕਟ ਹੋਵੇ ਅਤੇ ਤੇਰੇ ਲੋਕ ਆਜ਼ਾਦ ਕੀਤੇ ਜਾਣ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਆਮੀਨ ਆਮੀਨ ਤੁਸੀਂ ਵੀ ਬੋਲ ਸਕਦੇ ਹੋ ਆਮੀਨ ਹਾਲੇਲੂਇਆ ਸੋ ਮੇਰਾ ਵਿਸ਼ਵਾਸ ਹੈ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨਗੇ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੇ ਤੁਹਾਡੀ ਕੋਈ ਵੀ ਪ੍ਰੇਅਰ ਰਿਕੁਐਸਟ ਹੈ ਕੋਈ ਵੀ ਤੁਹਾਡਾ ਜੇ ਕੁਐਸਚਨ ਹੈ ਡਾਊਟ ਹੈ ਤੁਸੀਂ ਸਕਰੀਨ ਦੇ ਥੱਲੇ ਦਿੱਤੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਅਸੀਂ ਮਿਲ ਕੇ ਤੁਹਾਡੇ ਲਈ ਦੁਆ ਕਰਾਂਗੇ ਅਤੇ ਜੇ ਤੁਸੀਂ ਇਨ ਪਰਸਨ ਸਾਡੇ ਨਾਲ ਮਿਲ ਕੇ ਚਰਚ ਦੇ ਵਿੱਚ ਆ ਕੇ ਸਰਵਿਸ ਨੂੰ ਅਟੈਂਡ ਕਰਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਰ ਇਤਵਾਰ ਦੁਪਹਿਰੇ 1 ਵਜੇ ਅਸੀਂ ਪਰਮੇਸ਼ੁਰ ਦੇ ਘਰ ਦੇ ਵਿੱਚ ਇਕੱਠੇ ਹੋ ਕੇ ਅਸੀਂ ਸਰਵਿਸ ਕਰਦੇ ਹਾਂ ਅਤੇ ਤੁਸੀਂ ਉਸ ਸਰਵਿਸ ਦੇ ਵਿੱਚ ਭਾਗ ਲੈ ਸਕਦੇ ਹੋ ਤੁਸੀਂ ਸੇਮ ਨਹੀਂ ਹੋਵੋਗੇ ਮੇਰਾ ਇਹ ਵਿਸ਼ਵਾਸ ਹੈ ਅਸੀਂ ਫਿਰ ਮਿਲਾਂਗੇ ਅਗਲੇ ਹਫਤੇ ਪਰਮੇਸ਼ੁਰ ਦੀ ਹਜ਼ੂਰੀ ਦੇ ਵਿੱਚ ਤਦ ਤੱਕ ਦੀ ਤੁਹਾਨੂੰ ਸਾਰਿਆਂ ਨੂੰ ਪ੍ਰੇਜ਼ ਦਾ ਲਾਰਡ ਜੈ ਮਸੀਹ ਦੀ ਗੋਡ ਬਲੈਸ ਯੂ ਆਲ ਦੁਨੀਆ 'ਚ ਤੈਨੂੰ ਜੇ ਚੈਨ ਨਹੀਂ ਲੱਗਦਾ ਦੁਨੀਆ 'ਚ ਤੈਨੂੰ ਜੇ ਚੈਨ ਨਹੀਂ ਲੱਗਦਾ ਯੇਸ਼ੂ ਕੋਲ ਆਵੀਂ ਤੇ ਚੰਗਾ ਏ